ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਦੇ ਮੁਖੀ ਬਾਬਾ ਬਲਵੀਰ ਸਿੰਘ ਨੇ ਦਿੱਲੀ ਪੁਲਿਸ ਦਾ ਧੰਨਵਾਦ ਕੀਤਾ ਹੈ ਕਿ ਉਹਨਾਂ ਵੱਲੋਂ ਬਾਬਾ ਬਲਵੀਰ ਸਿੰਘ ਦੇ ਕਤਲ ਦੀ ਕੋਸ਼ਿਸ਼ ਦਾ ਪਰਦਾਫਾਸ਼ ਕੀਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਤੇ ਗਿਲਾ ਜ਼ਾਹਿਰ ਕਰਦੇ ਹੋਏ ਕਿਹਾ ਕਿ ਰਾਜ ਸਰਕਾਰ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਬਿਲਕੁਲ ਵੀ ਗੰਭੀਰ ਨਹੀਂ ਹੈ। ਭਾਵੇਂ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਨੂੰ ਸੁਰੱਖਿਆ ਦਾ ਭਰੋਸਾ ਦਿਲਾਇਆ ਸੀ, ਪਰ 2019 ਲੋਕ ਸਭਾ ਚੋਣਾਂ ਦੌਰਾਨ ਵਾਪਸ ਲਈ ਗਈ ਜ਼ੈਡ ਕੈਟਾਗਰੀ ਦੀ ਸਿਕਿਉਰਿਟੀ ਅਜੇ ਤੱਕ ਬਹਾਲ ਨਹੀਂ ਹੋ ਪਾਈ। ਉਹਨਾਂ ਨੇ ਇਲਜ਼ਾਮ ਲਗਾਇਆ ਕਿ ਮੌਜੂਦਾ DGP ਦਿਨਕਰ ਗੁਪਤਾ ਵੱਲੋਂ ਉਹਨਾਂ ਦੀ ਸਿਕਿਉਰਿਟੀ ਬਹਾਲ ਨਹੀਂ ਕੀਤੀ ਜਾ ਰਹੀ। ਜੇਕਰ ਉਹਨਾਂ ਨਾਲ ਕੁਝ ਵੀ ਵਾਪਰਦਾ ਹੈ ਤਾਂ ਉਸ ਦੀ ਸਿੱਧੀ ਜ਼ਿੰਮੇਵਾਰੀ DGP ਦਿਨਕਰ ਗੁਪਤਾ ਦੀ ਹੋਵੇਗੀ। ਜ਼ਿਕਰਯੋਗ ਹੈ ਕਿ 21 ਸਤੰਬਰ 2007 ਨੂੰ ਬਾਬਾ ਬਲਵੀਰ ਸਿੰਘ ਦੇ 4 ਪਰਿਵਾਰਕ ਮੈਂਬਰਾਂ ਦਾ ਪਟਿਆਲਾ ਵਿਖੇ ਕਤਲ ਕਰ ਦਿੱਤਾ ਗਿਆ ਸੀ। 14 ਸਾਲ ਤੋਂ ਹੋ ਗਏ ਨੇ, ਪਰ ਇਹ 14 ਸਾਲ ਦੇ ਵਿੱਚ ਕੋਈ ਇਹ ਨਹੀਂ ਵੀ ਕੋਈ ਵੀ ਬਾਅਦ 'ਚ ਕੋਈ ਘਟਨਾ ਨਹੀਂ ਹੋਈ। 21-9-2007 ਨੂੰ ਜਦੋਂ ਮੇਰਾ ਇੱਥੇ ਪਰਿਵਾਰ ਜਿਹੜਾ ਸ਼ਹੀਦ ਕਰ ਦਿੱਤਾ ਗਿਆ ਸੀ ਪਟਿਆਲਾ ਇਸੇ ਸਥਾਨ 'ਤੇ, ਜਿਹਦੇ ਵਿੱਚ ਮੇਰੇ ਪਿਤਾ ਜੀ, ਦੋ ਭਰਾ ਸਕੇ, ਇੱਕ ਭਤੀਜਾ ਅਤੇ ਇੱਕ ਚਾਚਾ। ਚਾਚਾ ਭਾਵੇਂ ਬਾਅਦ 'ਚ ਆਪਣੇ ਜਿਹੜਾ ਜ਼ਖਮੀ ਹੋ ਗਿਆ ਸੀ, ਬਾਅਦ 'ਚ ਆਪਣੇ 6-7 ਮਹੀਨੇ ਬਾਅਦ ਚੜ੍ਹਾਈ ਕੀਤਾ, ਅਤੇ ਉੱਥੇ ਹੀ ਉਹਦੇ ਤੋਂ ਪਹਿਲਾਂ ਵੀ ਮੇਰੇ 'ਤੇ ਅਟੈਕ ਹੋਇਆ ਸੀ ਨਾ ਬੰਦਿਆਂ ਨੇ ਕੀਤਾ, ਅਤੇ ਉਸ ਤੋਂ ਮੇਰੇ ਖਿਆਲ 2-3 ਮਹੀਨੇ ਬਾਅਦ ਹੀ ਫਿਰ ਉਹਨਾਂ ਨੇ ਆਹ ਜਿਹੜਾ ਅਟੈਕ ਕਰਤਾ ਸੀ। 18-4-2007 ਨੂੰ ਪਹਿਲਾਂ ਮੇਰੇ 'ਤੇ ਅਟੈਕ ਕੀਤਾ ਸੀ ਤਲਵੰਡੀ ਸਾਬੋ ਬਠਿੰਡਾ ਜਿਹੜਾ ਦਮਦਮਾ ਸਾਹਿਬ ਵਿਖੇ, ਅਤੇ ਉਹਨਾਂ ਬੰਦਿਆਂ ਨੇ ਅਤੇ ਹੋਰ ਬੰਦੇ ਰਲਾ ਕੇ ਫਿਰ ਇੱਥੇ ਜਿਹੜਾ ਸੀ ਉਹਨਾਂ ਨੇ ਮੇਰੇ 'ਤੇ ਹੀ ਅਟੈਕ ਕੀਤਾ ਸੀ। ਮੈਂ ਕੁਦਰਤੀ ਉਸ ਦਿਨ ਬਾਹਰ ਸੀ, ਅਤੇ ਮੇਰੇ ਪਰਿਵਾਰ ਦੇ ਜਿਹੜੇ ਮੈਂਬਰ ਜਿਹੜੇ ਹੈ ਨਾ ਉਹ ਸ਼ਹੀਦ ਕਰਤੇ ਸੀ। ਉਹਦੇ ਤੋਂ ਬਾਅਦ ਫਿਰ ਇਹਨਾਂ ਨੇ, ਮੇਰਾ ਇੱਕ ਸੇਵਾਦਾਰ ਸੀ ਦਿੱਲੀ ਜਿੱਥੋਂ ਇਹ ਫੜਿਆ ਗਿਆ, ਲਖਵਿੰਦਰ ਸਿੰਘ ਲੱਖਾ, ਗੁਰਦੁਆਰਾ ਰੱਬ ਦਾ ਕੁੱਤਾ ਜਿਹੜਾ ਮੇਰਾ ਮੇਨ ਆਪਣੇ ਜਿਹੜਾ ਅਸਥਾਨ ਹੈ ਸਾਡਾ ਬੁੱਢਾ ਦਲ ਦਾ, ਗੁਰਦੁਆਰਾ ਰੱਬ ਦਾ ਕੁੱਤਾ ਛਾਉਣੀ ਬੁੱਢਾ ਦਲ, ਉਹ ਵੀ ਜਿਹੜਾ ਉਹਨੂੰ ਇਹ ਬੰਦੇ ਜਿਹੜੇ ਮਲਕੀਤ ਸਿੰਘ, ਇਹਦਾ ਜਿਹੜਾ ਫਾਦਰ ਸੀ ਬਲਦੇਵ ਸਿੰਘ, ਉਦੋਂ ਆਹ ਕਤਲ ਦੇ ਕੇਸ 'ਚ ਉਹ ਅੰਦਰ ਸੀ। ਉਹਨਾਂ ਨੇ ਅੰਦਰੋਂ ਇਹੋ ਜਿਹੀ ਸਾਜ਼ਿਸ਼ ਬਣਾ ਕੇ ਉੱਥੇ ਇੱਕ ਇਹ ਆਪਣੇ ਜਿਹੜਾ ਮੁੰਡਾ ਮਲਕੀਤ ਸਿੰਘ ਹੈ ਅਤੇ ਹੋਰ ਇਹਨੇ ਲਾ ਕੇ, ਨਾਲ ਇਹਦੀ ਆਪਣੇ ਮਾਂ ਵੀ ਸੀ ਨਾਲ, ਇਹ ਸਾਰੇ ਕ੍ਰਿਮੀਨਲ ਟਾਈਪ ਦੇ ਬੰਦੇ ਨੇ, ਕੋਈ ਉਹ ਚੂਲੇ ਪਾ ਕੇ ਅਤੇ ਇਹਨਾਂ ਨੇ ਉਹ ਕਲੰਕਿਤ ਕੀਤਾ ਹੋਇਆ, ਜਲਦ ਹੀ ਇਹ ਬਾਣਾ ਪਾਉਂਦੇ ਨੇ, ਕੋਈ ਉਹ ਨਹੀਂ ਹੈ ਆਪਣੇ। ਅਤੇ ਇਹ ਜਿਹੜੇ ਬੰਦਿਆਂ ਨੇ, ਫਿਰ ਉਹ ਬੰਦਾ ਲਖਵਿੰਦਰ ਸਿੰਘ ਮਾਰਿਆ, ਫਿਰ ਉਹਦੇ ਤੋਂ ਬਾਅਦ ਇਹਨਾਂ ਬੰਦਿਆਂ ਨੇ ਮਿਲੀ ਭੁਗਤ ਕਰਕੇ ਮੇਰੇ 4 ਬੰਦੇ ਸੀ, ਮੱਲਣ ਜਿਹੜਾ ਕੋਟ ਭਾਈ ਥਾਣਾ ਮੁਕਤਸਰ ਸਾਹਿਬ ਉਹਦੇ ਜ਼ਿਲ੍ਹੇ ਦੇ ਵਿੱਚ, ਉੱਥੇ ਮੇਰੇ 4 ਬੰਦੇ ਇਹਨਾਂ ਨੇ ਮਾਰਤੇ। ਅਤੇ ਉਹਦੇ ਤੋਂ ਇਹ ਸਾਲ ਕੁ ਬਾਅਦ ਹੀ ਫਿਰ ਇੱਕ ਤਲਵੰਡੀ ਸਾਬੋ ਮੇਰਾ ਜਿਹੜਾ ਬਿੰਦਰ ਸਿੰਘ ਸੀ ਸੇਵਾਦਾਰ, ਉਹ ਬੰਦਾ ਮੇਰੇ ਉਹਨਾਂ ਨੇ ਮਾਰਿਆ। ਫਿਰ ਮੇਰੇ 'ਤੇ ਇਹਨਾਂ ਨੇ ਜਾਨਲੇਵਾ ਹਮਲਾ ਕੀਤਾ, ਭਾਗੀ ਬਾਂਦਰ ਪਿੰਡ ਹੈ ਤਲਵੰਡੀ ਸਾਬੋ ਥਾਣੇ ਦੇ, ਆਪਣੇ ਬਿਲਕੁਲ ਨਾਲ ਹੀ ਪੈ ਜਾਂਦਾ ਤਲਵੰਡੀ ਸਾਬੋ ਥਾਣੇ ਦੇ ਵਿੱਚ। ਉਹ ਵੀ 1-13 ਸੀ ਅਤੇ ਜਨਵਰੀ ਦਾ ਮਹੀਨਾ ਸੀ, ਅਤੇ 2000 ਆਪਣੇ ਇਹਨਾਂ ਨੇ ਅਟੈਕ ਕੀਤਾ, ਮੇਰੇ ਖਿਆਲ 9 ਸਾਲ ਸੀ 2009 ਦੇ ਵਿੱਚ। ਉਹਦੇ ਤੋਂ ਲਗਾਤਾਰ ਇਹ ਅਟੈਕ ਕਰਦੇ ਆ ਰਹੇ ਨੇ। ਫਿਰ ਇਹਨਾਂ ਨੇ ਜਿਹੜਾ ਮੇਰਾ ਇੱਕ ਸੇਵਾਦਾਰ ਸੀ ਪਟਿਆਲੇ ਇੱਥੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਬਵਾਨਗੜ੍ਹ ਸਾਹਿਬ, ਉਹ ਵੀ ਸਾਰਿਆਂ ਨੂੰ ਪਤਾ, ਉਹਨੂੰ ਵੀ ਉਹਦੀ ਧੌਣ ਵੱਢ ਕੇ ਨੇਜੇ ਦੇ ਵਿੱਚ ਟੰਗ ਕੇ ਇਹਨਾਂ ਨੇ ਇੱਦਾਂ ਲਹਿਰਾਇਆ ਸੀ। ਅਤੇ ਉਹਦੇ ਵਿੱਚ ਵੀ ਇਹ ਮਲਕੀਤ ਸਿੰਘ ਜਿਹੜਾ ਵਿੱਚ ਅਜੇ ਕੇਸ ਇਹਦੇ 'ਤੇ ਚੱਲ ਰਿਹਾ। ਅਤੇ ਹੁਣ ਵੀ ਮੇਰੀ ਜਦੋਂ ਵੀ ਕੋਈ ਗੱਲ ਹੁੰਦੀ ਹੈ ਨਾ, ਮੇਰੀ ਸਿਕਿਉਰਿਟੀ 'ਤੇ ਕੋਈ ਵੀ ਇਹਨਾਂ ਨੇ ਧਿਆਨ ਦਿੱਤਾ, ਅਤੇ ਹਰ ਵਾਰੀ ਇਹ ਕਹਿੰਦੇ ਨੇ ਤੁਹਾਨੂੰ ਬਹੁਤ ਜ਼ਿਆਦਾ ਖਤਰਾ। ਪਰ ਖਤਰਾ ਮੈਂ ਧੰਨਵਾਦ ਕਰਦਾ ਜਿਹੜਾ ਦਿੱਲੀ ਜਿਹੜੀ ਉੱਥੋਂ ਦੀ ਕ੍ਰਾਈਮ ਬ੍ਰਾਂਚ ਨੇ ਜਾਂ ਪੁਲਿਸ ਨੇ, ਜਿਨ੍ਹਾਂ ਨੇ ਵੀ ਇਹ ਬੰਦੇ ਜਿਹੜੇ ਨੇ ਮੇਰੇ 'ਤੇ ਦੁਬਾਰਾ ਅਟੈਕ ਕਰਨ ਦੀ ਤਿਆਰੀ ਸੀ। ਅਤੇ ਇਹ ਹੀ ਨਹੀਂ, ਇਹਨਾਂ ਦੇ ਪਿੱਛੇ ਹੋਰ ਵੀ ਬਹੁਤ ਵੱਡੀ ਸਾਜ਼ਿਸ਼ ਹੈ। ਅਜੇ ਇਹ ਬੰਦੇ 'ਤੇ 2-3 ਕੁ ਬੰਦੇ ਫੜੇ ਨੇ, ਇਹਨਾਂ ਦੇ ਪਿੱਛੇ ਹੋਰ ਹੈ ਗੱਲਬਾਤ। ਉਹਨਾਂ ਨੂੰ ਮੈਂ ਬੇਨਤੀ ਕਰਦਾ, ਹਿੰਦੁਸਤਾਨ ਦੀ ਸਰਕਾਰ ਨੂੰ, ਦਿੱਲੀ ਜਿਹੜੀ ਪੁਲਿਸ ਨੇ ਫੜਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਤੇ ਖਾਸ ਕਰਕੇ ਜਿਹੜੇ ਸਾਡੇ ਪੰਜਾਬ ਦੇ DGP ਨੇ, ਉਹਨਾਂ ਨੂੰ CM ਪੰਜਾਬ ਨੇ ਤਕਰੀਬਨ ਮੇਰੇ ਖਿਆਲ 4 ਵਾਰੀ, ਪਹਿਲਾਂ ਮੈਂ ਪਿਛਲੇ ਸਾਲ ਇਹਨਾਂ ਨੂੰ ਸੁਲਤਾਨਪੁਰ ਲੋਧੀ ਉੱਥੇ ਆਏ ਸੀ CM ਸਾਹਿਬ, DGP ਨੂੰ ਬੁਲਾ ਕੇ ਸਪੈਸ਼ਲ ਕਿਹਾ ਵੀ ਇਹਨਾਂ ਦੀ ਜੈਡ ਸਿਕਿਉਰਿਟੀ ਜਿਹੜੀ ਸੀ ਉਹਨਾਂ ਦੀ ਬਹਾਲ ਕਰੋ, ਕਿਉਂ ਘਟਾਈ ਹੈ। ਉਹਨਾਂ ਨੇ ਕਿਹਾ ਵੀ ਠੀਕ ਹੈ ਜੀ, ਮੈਂ ਹੁਣੇ ਹੀ ਕਰ ਦਿੰਦਾ, ਅਜੇ ਤੱਕ ਨਹੀਂ। ਉਸ ਤੋਂ ਬਾਅਦ ਫਿਰ 3 ਵਾਰੀ ਮੈਂ ਮਿਲ ਚੁੱਕਿਆ। ਇੱਕ ਦਿਨ DGP CM ਸਾਹਿਬ ਨਾਲ ਫੋਨ 'ਤੇ ਵੀ ਗੱਲ ਹੋਈ,
ਤੇ ਸੀਐਮ ਸਾਹਿਬ ਨੇ ਕਿਹਾ ਲਓ ਡੀਜੀਪੀ ਸਾਹਿਬ ਕੋਲ ਹੀ ਬੈਠੇ ਬਾਬਾ ਜੀ ਦਾ ਇਹਨਾਂ ਦਾ ਸਿਕਿਉਰਿਟੀ ਦਾ ਠੀਕ ਕਰੋ। ਮੇਰੀ ਉਹਨਾਂ ਨੇ ਕਹਿਤਾ, ਪਰ ਡੀਜੀਪੀ ਸਾਹਿਬ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੈ, ਕਿਉਂ ਨਹੀਂ ਉਹ ਮੇਰੀ ਸਿਕਿਉਰਿਟੀ ਨੂੰ, ਜੇ ਕੋਈ ਵੀ ਕੱਲ੍ਹ ਨੂੰ ਕਦੇ ਵੀ ਕੋਈ ਗੱਲਬਾਤ ਹੁੰਦੀ ਹੈ ਤਾਂ ਉਹਦੀ ਜਿਹੜੀ ਹੈ ਜ਼ਿੰਮੇਵਾਰੀ ਹੈ ਡੀਜੀਪੀ ਦੀ ਹੋਊਗੀ, ਅਤੇ ਜਿਹੜੀ ਹੈ ਪੰਜਾਬ ਸਰਕਾਰ ਉਹਦੀ ਜ਼ਿੰਮੇਵਾਰ ਹੋਊਗੀ। ਕਿਉਂਕਿ ਮੈਂ ਵਾਰ ਵਾਰ ਲਿਖਤੀ ਵੀ ਅਤੇ ਜਿਹੜਾ ਉਹਨਾਂ ਨੂੰ ਫੋਨ 'ਤੇ ਵੀ ਮਿਲ ਕੇ ਵੀ ਜਿਹੜਾ ਬੇਨਤੀ ਕਰ ਚੁੱਕਿਆ, ਅਤੇ ਡੀਜੀਪੀ ਜਿਹੜੇ ਆ ਬਿਲਕੁਲ ਹੀ ਮੇਰੀ ਸਿਕਿਉਰਿਟੀ ਵੱਲ ਧਿਆਨ ਨਹੀਂ ਕਰ ਰਿਹਾ। ਅਤੇ ਕੱਲ੍ਹ ਦਾ ਮੈਂ ਜਦੋਂ ਦਾ ਅਖਬਾਰਾਂ ਦੇ ਵਿੱਚ ਪੜ੍ਹਿਆ ਅਤੇ ਉਦੋਂ ਦਾ ਮੈਂ ਡੀਜੀਪੀ ਸਾਹਿਬ ਨੂੰ ਫੋਨ ਵੀ ਕੀਤਾ, ਉਹਨਾਂ ਨੇ ਫੋਨ ਜਿਹੜਾ ਨਹੀਂ ਚੁੱਕਿਆ, ਫਿਰ ਵਟਸਐਪ 'ਤੇ ਵੀ ਜਦੋਂ ਉਹਨਾਂ ਨੂੰ ਕੋਈ ਗੱਲ ਹੁੰਦੀ ਹੈ ਮੈਨੂੰ ਅੱਧੀ ਆਪਣੇ ਭਾਵੇਂ 10-11 ਵਜੇ ਵੀ ਫੋਨ ਆ ਜਾਂਦਾ। ਜੇ ਮੈਨੂੰ ਆਹ ਹੁਣ ਪ੍ਰੋਬਲਮ ਆ ਗਈ ਹੈ, ਸਾਡੇ ਆਪਣੇ ਦਲ ਪੰਥ ਦੇ ਜਿਹੜੇ ਆਪਣੇ ਇੱਕ ਬਹੁਤ ਵੱਡੀ ਸੰਸਥਾ ਹੈ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖ਼ਤ, ਅਤੇ ਉਹਦੇ ਮੁਖੀ 'ਤੇ ਜਿਹੜੇ ਜਾਨਲੇਵਾ ਹਮਲੇ ਕਿੰਨੀ ਵਾਰੀ ਹੋ ਚੁੱਕੇ ਨੇ, ਤਕਰੀਬਨ 12 ਜਿਹੜੇ ਬੰਦੇ ਮੇਰੇ ਪਿਛਲੇ 12-13 ਸਾਲ ਤੋਂ ਸ਼ਹੀਦ ਕਰ ਦਿੱਤੇ ਗਏ ਨੇ।